पुलिस वाले जो बुलाया गया है चलो फिर गल आई धर्म की जी आ रही वही गलत आ रही है अभी निखेधी करते हैं प्रशासन अपना काम बखूबी करती पई है प्रशासन अपना काम बखूबी निभा रही है प्रशासन वालों जोड़ा कि इतने एक निहंग सिंह जो कि नॉर्मली कहते हैं दूजे जो मग्गू माटा उन्होंने वालों जो कि पार्क में चढ़ के जोड़ा कि है हला गुला किया जा रहा है सो प्रशासन समझाने की बार बार कोशिश कर रही है तस्वीर तुम दिखा रहे हैं तो दसा जा रहा कि अभी रोहित सानी को चेक लेना सी पर चेक वाली जी गल कि नहीं मीडिया जिम्मेदारी नहीं ला रहे तो इतने पहुंचे इतने तुहाडी भी कवरेज करनी फटाफट पहुंच गए चलो अज यूजल भी सानू यह होंगे भी प्रशासन कहना सू दसिया नहीं ठीक है ना सानू प्रशासन कोई बाली उम्मीद नहीं फिर भी अभी प्रशासन फोन करता भी कोई नहीं आने ऐसा पत्रकार भरावान के फोन आ रहे हैं फोन करके आ रहे हैं ठीक है ना जी तो फोन करके आया जब तक असं थले आए हैं पुलिस आ चुकी थी उन्होंने इतने लियाए ने अभी तो प्रशासन पूछने आए भी ए कार्रवाई कर रहे हो तुम पता नहीं जी हूँ इन्हों का कारण थोड़ी है अमृत वाल बोलता हूँ की कारण है फिर तुम गुस्सा ना करिए सारे मेरे भरा हो फिर हिंदू नेता टारगेट करने में माहौल खराब करते हूँ किन्ने किया बंदा जरा रम एक मिनट भाजी जरा रमन जो निहंग है नाम रमन है तुम बाय नेम यदा सलेम टाबरी थाने तो रिकॉर्ड कटाओ एक महलेदार भी इतने खड़ा भरा साढ़े को आया नहीं ए बाय नेम चिट्टे के परचे बाय नेम कुड़ियां छोड़न के परचे खोह के परचे अज इन्हें बाणा पा लिया पवित्र बाणा क्यों ये बाणे की बेअदबी कर रहे हैं गल समझ आता मोटे चलो जे मैं मान लेना बड़ा व्डा सूरमा से फिर तुम्हें दस के क्यों आया फिर आ जाता सीधा अभी तो नहीं किसी को किया ठीक है ना पर हूँ गल प्रशासन ये कहे भी घर आए भी तुम उपर छुप के बह जाओ और मैं उन्ना वर्गा नहीं है भाजी मैं तो पूछना चाहता भी हूँ पंजाब चल जाइए चाबियां दे के भगवंत मान जी चाबियां भेज दी है हिंदू लोग भी असं अपने घर सुरक्षित नहीं अपने दफ्तर सुरक्षित नहीं असं व्यापार करते हैं असं व्यापार करते फिर आराम बैठे हाँ एक लैना आया साढ़े को दसो मैं हम सवाल तो इन्हू पुछो ना मैनू ना ना पुछो विचारा की लड़ाई करे फिर विचार छड़ दे पुलिस विचार कर लेंगे मैं तो मना ही नहीं किया विचार कर मेनू नहीं पता जी जो हथियार इन्होंने को हों ने मैं देखा नहीं पुलिस मौके से जो अभी थले आए हैं तो पुलिस ने पहले ही इन्हू कवर किया होया मैनू नहीं पता हथियार जी तलवारा भाले जो होंगे लैके चलते हैं पर गल तो यह है पत्रकार साहब भी असं अपने दफ्तर बैठे हाँ अं अपने घर बैठे हाँ मैनू तो यह दसो भी एक भी बयान जिहड़ा सिख धर्म के खिलाफ हो मैं सारी जायदाद उस बंदे दे नाम से दे दांगा जिहड़ा कह दे रोहित सानी ने सिख धर्म के कभी टारगेट किया असी अमृतपाल टारगेट करते असी हिंदू जत्थेबंद भी टारगेट करते हैं भी पंजाब का माहौल ना खराब करो पंजाब दे च कतलेआम बहुत चलिया पहला अज पंजाब का माहौल दोबारा ना खराब करो क्योंकि पंजाब नूं पंजाब रहन दो ना सानू हिंदू राष्ट्र चाहिए ना सानू खालिस्तान चाहिए असी न्यूट्रल गल करते हैं एक पब्लिसिटी वेली लैन आया
ਇਹ ਬੰਦਾ ਵੇਲੀ ਮੈਨੂੰ ਤਾਂ ਪਬਲਿਸਿਟੀ ਲੱਗ ਰਹੀ ਹੈ ਨਾ ਕਰਨ ਕਰਾਣ ਨੂੰ ਤਾਂ ਰੱਬ ਬੈਠਾ ਜੀ ਮੌਤ ਰੱਬ ਦੇ ਹੱਥ ਹੈ ਇਹ ਇਹਨਾਂ ਵਰਗੇ ਮਲੰਗਾ ਦੇ ਹੱਥ ਨਹੀਂ ਹੈਗੀ ਤੇ ਨਾ ਰੋਈ ਸਾਨੀ ਡਰਿਆ ਤੇ ਨਾ ਕਦੀ ਡਰੂਗਾ ਪਰ ਗੱਲ ਤਾਂ ਇਹ ਹੈ ਵੀ ਪ੍ਰਸ਼ਾਸਨ ਕਿੱਥੇ ਹੈ ਅੱਜ ਇਹ ਬੰਦਾ ਸਰੇਆਮ ਦੇਖੋ ਤਲਵਾਰਾਂ ਲੈ ਕੇ ਸਾਡੇ ਘਰਾਂ ਤੱਕ ਦਫ਼ਤਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਕਿੱਥੇ ਪਰ ਪੰਜ ਛੇ ਬੰਦੇ ਆਏ ਸੀ ਜਿਨ੍ਹਾਂ ਵਿੱਚੋਂ ਦੋ ਹੀ ਇੱਥੇ ਲੈ ਗਏ ਬਾਕੀ ਪੁਲਿਸ ਦੇ ਸਾਹਮਣੇ ਨਹੀਂ ਅਸੀਂ ਉਹੀ ਗੱਲ ਕਰਨ ਆਏ ਜੀ ਜੇ ਪੁਲਿਸ ਦੇ ਸਾਹਮਣੇ ਚਲੇ ਗਏ ਬੜੀ ਮੰਦਭਾਗੀ ਗੱਲ ਹੈ ਜਿਹੜੇ ਬੰਦੇ ਨੂੰ ਪਤਾ ਵੈ ਇਹਨਾਂ ਦੇ ਕਿਹੜੀ ਪੁਲਿਸ ਕਾਰਵਾਈ ਪ੍ਰਸ਼ਾਸਨਿਕ ਅਧਿਕਾਰੀ ਕਾਰਵਾਈ ਕਰ ਰਹੇ ਨੇ ਅਸੀਂ ਤਾਂ ਉਹੀ ਰਿਕੁਐਸਟ ਕਰਨ ਆਏ ਹਾਂ ਕੀ ਮੰਗ ਹੈ ਜੀ ਇਹਨਾਂ ਦੇ ਪਰਚਾ ਦਰਜ ਕਰੋ ਜਿਹੜਾ ਮਾਹੌਲ ਖਰਾਬ ਕਰਦੇ ਪਏ ਨੇ ਸਾਡੀ ਤਾਂ ਇੱਕੋ ਹੀ ਮੰਗ ਆ ਅਸੀਂ ਕੋਈ ਲੜਨਾ ਥੋੜ੍ਹੀ ਹੈ ਠੀਕ ਹੈ ਨਾ ਅਸੀਂ ਵਪਾਰੀ ਲੋਕ ਹਾਂ ਤੁਹਾਨੂੰ ਜਾਨ ਨੂੰ ਵੀ ਇਹਨਾਂ ਜਿੱਦਾਂ ਖਤਰਾ ਲੱਗਦਾ ਕੋਈ ਨਹੀਂ ਮੈਨੂੰ ਦੇਖੋ ਭਾਜੀ ਜਾਨ ਤਾਂ ਉੱਪਰ ਵਾਲੇ ਦੇ ਹੱਥ ਹੈ ਜਾਨ ਕੋਈ ਇੱਦਾਂ ਨਹੀਂ ਲੈ ਸਕਦਾ ਜਾਨ ਤਾਂ ਦੇਖੋ ਨਾ ਗਨਮੈਨਾਂ ਨੇ ਬਚਾਣੀ ਹੈ ਇੰਦਰਾ ਗਾਂਧੀ ਜੀ ਜਿੰਨੀ ਸਿਕਿਉਰਿਟੀ ਤਾਂ ਸਾਡੀ ਹਿੰਦੂ ਲੀਡਰਾਂ ਕੋਲ ਹੋ ਨਹੀਂ ਸਕਦੀ ਨਾ ਮੈਂ ਮੰਗਦਾ ਗਨਮੈਨ ਦਿਓ ਨਾ ਮੇਰੀ ਇੱਛਾ ਠੀਕ ਹੈ ਪਰ ਮੈਂ ਇਹ ਕਹਿੰਦਾ ਵੀ ਪੰਜਾਬ ਦਾ ਮਾਹੌਲ ਚਾਹੇ ਸ਼ਿਵ ਸੈਨਾ ਵਾਲੇ ਨੇ ਚਾਹੇ ਅੰਮ੍ਰਿਤਪਾਲ ਵਰਗੇ ਜਿਹੜੇ ਬੰਦੇ ਨੇ ਖਾਲਿਸਤਾਨ ਦੀ ਹਮਾਇਤ ਕਰਦੇ ਕਿਉਂ ਖਰਾਬ ਕਰਨਾ ਜੇ ਸਾਡੇ ਵਰਗੇ ਨਿਊਟਰਲ ਬੰਦੇ ਵਿੱਚ ਬੋਲ ਕੇ ਕਹਿੰਦੇ ਵੀ ਇਹਨਾਂ ਨੂੰ ਵੀ ਨਾਪ ਲਓ ਅੰਮ੍ਰਿਤਪਾਲ ਨੂੰ ਸ਼ਿਵ ਸੈਨਾ ਨੂੰ ਵੀ ਨਾਪ ਲਓ ਅਸੀਂ ਤਾਂ ਨਹੀਂ ਕਹਿੰਦੇ ਜਿਹੜੇ ਮਾਹੌਲ ਖਰਾਬ ਕਰਦੇ ਮੈਂ ਸਾਰੀ ਸ਼ਿਵ ਸੈਨਾ ਦੀ ਗੱਲ ਨਹੀਂ ਕਰਦਾ ਜਿਹੜੇ ਜਾਣ ਬੁੱਝ ਕੇ ਅਗਰੈਸਿਵ ਬਿਆਨ ਦਿੰਦੇ ਵੀ ਇਧਰੋਂ ਚੁੰਝ ਛਿੜੇ ਉਧਰੋਂ ਚੁੰਝ ਛਿੜੇ ਉਹ ਅਸੀਂ ਕਦੇ ਖਤਮ ਹੋ ਜਾਵਾਂਗੇ ਦੇਖੋ ਭਾਜੀ ਇਹ ਤਾਂ ਇਹਨਾਂ ਦੀ ਸਟ੍ਰੈਟਜੀ ਹੈ ਅੰਮ੍ਰਿਤਪਾਲ ਨੇ ਬਿਆਨ ਦੇਤਾ ਵੀ ਹੱਥ ਵੱਢ ਦਾਂਗੇ ਮੈਂ ਉਹਦੇ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਠੀਕ ਹੈ ਨਾ ਜਦੋਂ ਕੋਈ ਆਊਗਾ ਫਿਰ ਦੇਖਾਂਗੇ ਕਿਸੇ ਤਰੀਕੇ ਨਾਲ ਗੱਲ ਨੀ ਕਰਦੇ ਜੇ ਜਾਈਏ ਤੇ ਤਾਂ ਮਾੜੇ ਬਣ ਗਏ ਆ ਤੇ ਮੈਂ ਪ੍ਰੈਸ ਰਿਪੋਰਟਰਾਂ ਨੂੰ ਕਹਿੰਦਾ ਬਾਈ ਤੁਹਾਨੂੰ ਮਾੜੀ ਮੋਟੀ ਤਾਂ ਕਰੋ ਤੁਸੀਂ ਪੰਜਾਬ 'ਚ ਰਹਿੰਦੇ ਹੋ ਸਿੱਖਾਂ ਦੀ ਜਿਹੜੀ ਪੱਗ ਆ ਨਾ ਲੋਕੀ ਹਾਫਸ਼ੀ ਜਿਹਨਾਂ ਨੂੰ ਪਤਾ ਵੀ ਨਹੀਂ ਆ ਕੀ ਆ ਉਹ ਪੱਗ ਦੇਖ ਕੇ ਨੱਚਣ ਲੱਗ ਪੈਂਦੇ ਆ ਕਿਉਂਕਿ ਰੋਟੀ ਮਿਲਦੀ ਆ ਸਿੱਖਾਂ ਨੇ ਕਿਸੇ ਨੂੰ ਭੁੱਖਾ ਨਹੀਂ ਦੇ ਸਕਦੇ ਸਿੱਖ ਕੌਮ ਇੱਦਾਂ ਦੀ ਆ ਤੇ ਸਾਨੂੰ ਸਿਆਸਤਾਂ ਹੋ ਰਹੀਆਂ ਕੱਲੀ ਪੱਗ ਦੇਖਣੀ ਆ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਛ ਜੋ ਪਰਸਨਸ ਹੈਗੇ ਇਹ ਫਾਊਂਟੇਨ ਚੌਂਕ ਤੇ ਆ ਰਹੇ ਹੈ ਕਨਫਰੰਟੇਸ਼ਨ ਲਈ ਉਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸਾਡੀ ਇਮੀਡੀਏਟਲੀ ਜੋ ਟੀਮ ਸੀਗੀ ਜਿਸ ਮੈਂ SHO ਡਿਵੀਜ਼ਨ ਨੰਬਰ 8 ਸੀਗੇ ਉਹਨਾਂ ਮੈਂ ਵੀ ਸੀਗਾ ਐਂਡ ACP ਸਿਵਲ ਲਾਈਨਸ ਅਸੀਂ ਮੌਕੇ 'ਤੇ ਪਹੁੰਚ ਕੇ ਇਹਨਾਂ ਨੂੰ ਇੰਟਰਸੈਪਟ ਕੀਤਾ ਇੱਥੇ 5 ਵਿਅਕਤੀ ਆਏ ਸੀ ਜਿਨ੍ਹਾਂ 'ਚੋਂ 2 ਅਸੀਂ ਆਪਣੇ ਨਾਲ ਥਾਣੇ ਲਿਆਏ ਜੋ ਇਹ ਕਰਨ ਆਏ ਸੀ ਕੀ ਕਰਨਾ ਚਾਹੁੰਦੇ ਸੀ ਕੀ ਇਹਦਾ ਬੈਕਗਰਾਊਂਡ ਸੀਗਾ ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਐਂਡ ਜੋ ਬੰਦੀ ਕਾਨੂੰਨੀ ਕਾਰਵਾਈ ਹੋਗੀ ਉਹ ਕੀਤੀ ਜਾਏਗੀ ਸਰ ਆਏ ਕੌਣ ਸੀ ਨਿਹੰਗ ਸੀਗੇ ਸਰ 5 ਨਿਹੰਗ ਆਏ ਸੀ ਜੀ ਸਰ ਉੱਥੇ ਉਹਨਾਂ ਦੇ ਕੋਲ ਕੋਈ ਵੈਪਨ ਵੀ ਸੀਗੇ ਜਾਂ ਮੌਕੇ ਤੇ ਜਾਂ ਆਮੋ ਸਾਹਮਣੇ ਹੋਏ ਨੇ ਜਾਂ ਪੁਲਿਸ ਨੇ ਸਾਂਭ ਲਿਆ ਮੌਕਾ ਲੇਕਿਨ ਪਰ ਫਿਰ ਵੀ ਉਹਨਾਂ ਕੋਲ ਵੈਪਨ ਵਗੈਰਾ ਵੀ ਸੀਗੇ ਕੁਝ ਨਹੀਂ ਵੈਪਨ ਵਾਲੀ ਗੱਲ ਹਲੇ ਕੋਈ ਤਸਦੀਕ ਹੋਈ ਨਹੀਂ ਜੋ ਵੀ ਗੱਲ ਸਾਹਮਣੇ ਆਏਗੀ ਉਹ ਅਸੀਂ ਪ੍ਰੋਪਰਲੀ ਉਹਨੂੰ ਡੁਗਾਈ ਨਾਲ ਉਹਦੇ 'ਚ ਜਾ ਕੇ ਕੀ ਇਸ਼ੂ ਕੀ ਸੀਗਾ ਕਿਉਂ ਆਏ ਸੀ ਕੀ ਕਰਨ ਆਏ ਸੀ ਕਲੀਅਰ ਕਰਕੇ ਨਹੀਂ ਅਸੀਂ ਵੈਰੀਫਾਈ ਕਰ ਰਹੇ ਜੀ ਵੈਰੀਫਾਈ ਕਰਨ ਤੋਂ ਬਾਅਦ ਜਿਨ੍ਹਾਂ ਦੇ ਦਫ਼ਤਰ ਆਏ ਸੀ ਉਹਨਾਂ ਵੱਲੋਂ ਜਿਹੜੇ ਕੌਣ ਸੀ ਜੋ ਆਏ ਸੀ ਜਿਨ੍ਹਾਂ ਦੇ ਦਫ਼ਤਰ ਆਏ ਸੀ ਉਹਨਾਂ ਵੱਲੋਂ ਅਸੀਂ ਕੰਪਲੇਂਟ ਲੈ ਰਹੇ ਉਹਨਾਂ ਦੀ ਕੰਪਲੇਂਟ ਤੇ ਉਹਨੂੰ ਦੇਖ ਕਰ ਜੋ ਤੇ ਬੰਦਾ ਹੋਏਗਾ ਕਾਨੂੰਨੀ ਕਾਰਵਾਈ ਉਹ ਕੀਤੀ ਸਰ ਉਹ ਹਿੰਦੂ ਨੇਤਾ ਨੇ ਜਿਨ੍ਹਾਂ ਦੀ ਆਫਿਸ 'ਚ ਆਏ ਸੀ ਹਾਂਜੀ ਹਿੰਦੂ ਨੇਤਾ ਨੇ ਜਿਨ੍ਹਾਂ ਦੇ ਆਫਿਸ 'ਚ ਆਏ ਸੀ ਬਾਕੀ ਜੋ ਗੱਲਾਂ ਹੈਗੀਆਂ ਉਹ ਦਰਖਾਸਤ ਦੇਖ ਕੇ ਉਹ 'ਤੇ ਕਾਰਵਾਈ ਕੀਤੀ ਜਾਏਗੀ ਠੀਕ ਥੈਂਕ ਯੂ